सत श्री अकाल। वर्ल्ड न्यूज़ देख रहे देश विदेश के सारे दर्शकों का स्वागत। मैं ਤੁਹਾਡਾ ਰੁਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਾਂਗੇ ਪਰ ਸਭ ਤੋਂ ਪਹਿਲੇ ਇੱਕ ਨਜ਼ਰ ਹੁੰਦਾ ਗਿਆ ਹੈਡਲਾਈਨਸ ਤੇ। ਕੈਨੇਡਾ ਫੈਡਰਲ ਚੋਣਾਂ ਲਈ ਉਮੀਦਵਾਰਾਂ ਵੱਲੋਂ ਦਾਅਵੇਦਾਰੀਆਂ ਪੇਸ਼। ਚੋਣ ਕੈਂਪੇਨ ਦੇ 7ਵੇਂ ਦਿਨ ਕਈ ਅਹਿਮ ਮੁੱਦੇ ਰਹੇ ਭਾਰੂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਆਪਣੀਆਂ ਨੀਤੀਆਂ ਦਾ ਜ਼ੋਰਦਾਰ ਪ੍ਰਚਾਰ। ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸੁਸ਼ੋਭਿਤ ਹੋਵੇਗੀ ਡਿਪਟੀ ਸੰਦੀਪ ਸਿੰਘ ਧਾਲੀਵਾਲ ਦੀ ਤਸਵੀਰ। ਸ਼੍ਰੋਮਣੀ ਕਮੇਟੀ ਪ੍ਰਧਾਨ ਬੀਬੀ ਜਗੀਰ ਕੌਰ ਦੀ ਅਗਵਾਈ ਹੇਠ ਹੋਈ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਲਿਆ ਗਿਆ ਫੈਸਲਾ। ਵੈਨਕੂਵਰ ਵਿੱਚ ਕਾਮਾਗਾਟਾ ਮਾਰੂ ਯਾਦਗਾਰ ਬਣੀ ਨਸਲੀ ਨਫ਼ਰਤ ਦਾ ਸ਼ਿਕਾਰ। ਯਾਦਗਾਰ ਉੱਪਰ ਸ਼ਰਾਰਤੀ ਅੰਸਰਾਂ ਵੱਲੋਂ ਪੇਂਟ ਮਲ ਕੇ ਕੀਤੀ ਗਈ ਵਿਖੇਰੀ। ਅਫਗਾਨਿਸਤਾਨ ਤੋਂ ਲੋਕਾਂ ਦੀ ਸੁਰੱਖਿਅਤ ਕਰ ਵਾਪਸੀ। ਇਮੀਗ੍ਰੇਸ਼ਨ ਮੰਤਰੀ ਮਾਰਕੋ ਮੈਡੀਸਿਨੋ ਵੱਲੋਂ ਜਾਰੀ ਬਿਆਨ ਮੁਤਾਬਕ ਵਿਸ਼ੇਸ਼ ਫਲਾਈਟ ਰਾਹੀਂ ਅਫਗਾਨਿਸਤਾਨ ਤੋਂ 1100 ਲੋਕਾਂ ਨੂੰ ਕੈਨੇਡਾ ਲਿਆਂਦਾ। ਬ੍ਰਿਟਿਸ਼ ਕੋਲੰਬੀਆ ਵਿੱਚ ਵਾਪਰੇ ਸੜਕ ਹਾਦਸੇ ਵਿੱਚ 3 ਹਾਕੀ ਖਿਡਾਰੀਆਂ ਦੀ ਦਰਦਨਾਕ ਮੌਤ ਨਾਲ ਹਾਕੀ ਜਗਤ ਵਿੱਚ ਫੈਲੀ ਸੋਗ ਦੀ ਲਹਿਰ। ਮਾਰੇ ਗਏ ਨੌਜਵਾਨਾਂ ਵਿੱਚ ਇੱਕ ਪੰਜਾਬੀ ਮੂਲ ਦਾ ਨੌਜਵਾਨ ਵੀ ਸ਼ਾਮਿਲ। ਤਾਂ ਬੁਲੇਟਿਨ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਬੀਬੀ ਜਗੀਰ ਕੌਰ ਦੀ ਅਗਵਾਈ ਵਿੱਚ ਹੋਈ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ 27 ਸਤੰਬਰ 2019 ਨੂੰ ਅਮਰੀਕਾ ਵਿੱਚ ਡਿਊਟੀ ਦੌਰਾਨ ਸ਼ਹੀਦ ਹੋਏ ਹੈਰਿਸ ਕਾਉਂਟੀ ਸ਼ੈਰਿਫ ਡਿਪਟੀ ਸੰਦੀਪ ਸਿੰਘ ਧਾਲੀਵਾਲ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਗਾਉਣ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਹ ਆਪਣੇ ਆਪ ਵਿੱਚ ਇੱਕ ਨਿਵੇਕਲੀ ਪਹਿਲ ਹੈ ਜਿਸ ਦੇ ਤਹਿਤ ਕਿਸੇ ਗੈਰ ਪੂਰਨ ਸਾਬਤ ਸੁਰਤ ਸਿੱਖ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲੱਗੇਗੀ। ਸ਼੍ਰੋਮਣੀ ਕਮੇਟੀ ਵੱਲੋਂ ਮਰਹੂਮ ਡਿਪਟੀ ਸੰਦੀਪ ਸਿੰਘ ਧਾਲੀਵਾਲ ਦੀ ਦੂਸਰੀ ਬਰਸੀ ਤੋਂ ਪਹਿਲਾਂ ਇਹ ਫੈਸਲੇ ਲਏ ਗਏ ਨੇ। ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਨੇ ਕਿਹਾ ਕਿ ਸੰਦੀਪ ਸਿੰਘ ਧਾਲੀਵਾਲ ਦੇ ਨਗਰ ਵਿੱਚ ਯਾਦਗਾਰ ਲਈ ਸ਼੍ਰੋਮਣੀ ਕਮੇਟੀ ਵੱਲੋਂ 10 ਲੱਖ ਰੁਪਏ ਦਿੱਤੇ ਜਾ ਚੁੱਕੇ ਨੇ ਅਤੇ ਹੁਣ ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸੁਸ਼ੋਭਿਤ ਕੀਤੀ ਜਾਏਗੀ। ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਸੰਦੀਪ ਸਿੰਘ ਧਾਲੀਵਾਲ ਨੇ ਅਮਰੀਕਾ ਪੁਲਿਸ ਵਿੱਚ ਦਸਤਾਰ ਸਮੇਤ ਡਿਊਟੀ ਕਰਨ ਲਈ ਕਰੀਬ 6 ਸਾਲ ਲੜਾਈ ਲੜੀ ਜਿਸ ਕਰਕੇ ਸਿੱਖਾਂ ਨੂੰ ਸੇਵਾ ਦੌਰਾਨ ਦਸਤਾਰ ਪਹਿਨਣ ਦੀ ਛੋਟ ਮਿਲੀ। ਸੰਦੀਪ ਧਾਲੀਵਾਲ 2009 ਵਿੱਚ ਪੁਲਿਸ ਫੋਰਸ ਵਿੱਚ ਸ਼ਾਮਿਲ ਹੋਣ ਵੇਲੇ ਹੈਰਿਸ ਕਾਉਂਟੀ ਸ਼ੈਰਿਫ ਦੇ ਦਫ਼ਤਰ ਦੇ ਪਹਿਲੇ ਸਿੱਖ ਡਿਪਟੀ ਸਨ। 27 ਸਤੰਬਰ 2019 ਨੂੰ ਸੰਦੀਪ ਸਿੰਘ ਧਾਲੀਵਾਲ ਇਕੱਲਾ ਟੈਕਸਾਸ ਦੇ ਸ਼ਹਿਰ ਹਿਊਸਟਨ ਵਿੱਚ ਆਪਣੀ ਡਿਊਟੀ ਕਰ ਰਿਹਾ ਸੀ। ਸੰਦੀਪ ਨੇ ਜਾਂਚ ਲਈ ਜਦ ਇੱਕ ਕਾਰ ਨੂੰ ਰੋਕਿਆ ਤਾਂ ਆਪਣੀ ਕਾਰ ਵੱਲ ਵਾਪਸ ਪਰਤ ਰਹੇ ਧਾਲੀਵਾਲ ਦੀ ਪਿੱਠ ਵਿੱਚ ਦੋਸ਼ੀ ਰਾਬਰਟ ਸੌਰਿਸ ਨੇ ਪਿਸਤੌਲ ਨਾਲ 2 ਵਾਰ ਗੋਲੀ ਮਾਰੀ ਜਿਸ ਨਾਲ ਧਾਲੀਵਾਲ ਦੀ ਡਿਊਟੀ ਉੱਤੇ ਮੌਤ ਹੋ ਗਈ। ਅਮਰੀਕਾ ਵਿੱਚ ਰਹਿੰਦਿਆਂ ਧਾਲੀਵਾਲ ਖਾਲਸਾ ਏਡ ਵਰਗੀਆਂ ਸੰਸਥਾਵਾਂ ਨਾਲ ਜੁੜੇ ਹੋਏ ਸਨ ਅਤੇ ਮਾਨਵਤਾ ਦੀ ਸੇਵਾ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਨ। ਹਾਰਬਰ ਨੇੜੇ ਕਾਮਾਗਾਟਾ ਮਾਰੂ ਯਾਦਗਾਰ ਉੱਪਰ ਕਿਸੇ ਨਸਲੀ ਸ਼ਰਾਰਤੀ ਵੱਲੋਂ ਪੇਂਟ ਮਲ ਕੇ ਇਸ ਨੂੰ ਖਰਾਬ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਇਸ ਦਾ ਪਤਾ ਉਦੋਂ ਲੱਗਿਆ ਜਦੋਂ ਵੈਨਕੂਵਰ ਆਈਲੈਂਡ ਤੋਂ ਪੁੱਜੇ ਪੰਜਾਬੀ ਨੌਜਵਾਨ ਮਿੰਦੀ ਸਿੰਘ ਨੇ ਇਹ ਸਭ ਵੇਖ ਕੇ ਮੀਡੀਆ ਨੂੰ ਸੂਚਿਤ ਕੀਤਾ। ਕਾਮਾਗਾਟਾ ਮਾਰੂ ਯਾਦਗਾਰ ਵਿਖੇ ਜਿੱਥੇ ਇਸ ਘਟਨਾ ਦਾ ਇਤਿਹਾਸ ਅਤੇ ਮੁਸਾਫਰਾਂ ਦੇ ਨਾਮ ਲਿਖੇ ਹੋਏ ਨੇ ਉੱਥੇ ਕਿਸੇ ਸ਼ਰਾਰਤੀ ਅਨਸਰ ਨੇ ਚਿੱਟਾ ਪੇਂਟ ਮਲ ਦਿੱਤਾ। ਪੰਜੇ ਦੇ ਨਿਸ਼ਾਨਾਂ ਦੇ ਨਾਲ ਕੁਝ ਹੋਰ ਨਿਸ਼ਾਨ ਵੀ ਲਗਾਏ ਗਏ ਨੇ। ਉਨ੍ਹਾਂ ਦੱਸਿਆ ਕਿ ਉਸ ਦਾ ਪੜਤਾਦਾ ਵੀ ਕਾਮਾਗਾਟਾ ਮਾਰੂ ਜਹਾਜ਼ ਦੇ ਉਹਨਾਂ 400 ਦੇ ਕਰੀਬ ਮੁਸਾਫਰਾਂ ਵਿੱਚੋਂ ਸ਼ਾਮਿਲ ਸੀ ਜਿਨ੍ਹਾਂ ਨੂੰ ਮਈ 1914 ਵਿੱਚ ਉਸ ਸਮੇਂ ਦੀ ਨਸਲਵਾਦੀ ਸਰਕਾਰ ਨੇ ਵੈਨਕੂਵਰ ਬੰਦਰਗਾਹ ਉੱਪਰ ਉਤਰਨ ਨਹੀਂ ਦਿੱਤਾ ਸੀ। ਇਸ ਇਤਿਹਾਸਿਕ ਤੇ ਨਸਲੀ ਘਟਨਾ ਦੀ ਕੈਨੇਡਾ ਸਰਕਾਰ ਵੱਲੋਂ ਜਿੱਥੇ ਪਾਰਲੀਮੈਂਟ ਵਿੱਚ ਮਾਫੀ ਮੰਗੀ ਜਾ ਚੁੱਕੀ ਹੈ ਪਰ ਇਸ ਦੇ ਬਾਵਜੂਦ ਕੁਝ ਨਸਲੀ ਨਫ਼ਰਤ ਪਾਲਣ ਵਾਲੇ ਲੋਕ ਆਪਣੇ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਵੈਨਕੂਵਰ ਸਿਟੀ ਦੇ ਅਧਿਕਾਰੀਆਂ ਨੇ ਇਸ ਘਟਨਾ ਦੀ ਨਿਖੇਧੀ ਕਰਦਿਆਂ ਯਾਦਗਾਰ ਦੀ ਸਾਫ਼ ਸਫਾਈ ਲਈ ਤੁਰੰਤ ਮੁਲਾਜ਼ਮ ਭੇਜੇ ਨੇ। ਤੇ ਗੱਲ ਕਰੀਏ ਕਿਸਾਨੀ ਸੰਘਰਸ਼ ਦੀ ਤਾਂ ਭਾਰਤ ਵਿੱਚ ਕਿਸਾਨਾਂ ਵੱਲੋਂ ਆਪਣੇ ਹੱਕਾਂ ਲਈ ਲਗਾਤਾਰ ਧਰਨਿਆਂ ਅਤੇ ਰੋਸ ਪ੍ਰਦਰਸ਼ਨਾਂ ਦਾ ਦੌਰ ਜਾਰੀ ਹੈ। ਉੱਥੇ ਵਿਦੇਸ਼ਾਂ ਵਿੱਚ ਬੈਠੇ ਹੋਏ ਕਿਸਾਨ ਹਿਤੈਸ਼ੀ ਪੰਜਾਬੀਆਂ ਤੇ ਕਿਸਾਨਾਂ ਦੇ ਧੀਆਂ ਪੁੱਤਰਾਂ ਵੱਲੋਂ ਆਪਣੀ ਰੁਝੇਵਿਆਂ ਭਰੀ ਰੋਜ਼ਮਰਾ ਦੀ ਜ਼ਿੰਦਗੀ ਚੋਂ ਸਮਾਂ ਕੱਢ ਕੇ ਕਿਸਾਨੀ ਸੰਘਰਸ਼ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਗਈ। ਇੱਥੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਬਰੈਂਪਟਨ ਦੇ ਭੀੜ ਭੜੱਕੇ ਵਾਲੇ ਇਲਾਕੇ ਓਨਟਾਰੀਓ ਸਟਰੀਟ ਅਤੇ ਸਟੀਲਸ ਐਵਨਿਊ ਤੇ ਬਰੈਂਪਟਨ ਬੱਸ ਟਰਮੀਨਲ ਦੇ ਨੇੜੇ ਹਰ ਐਤਵਾਰ ਨੂੰ ਕੀਤੇ ਜਾਣ ਵਾਲੇ ਰੋਸ ਮੁਜ਼ਾਹਰੇ ਅਤੇ ਰੋਸ ਧਰਨਿਆਂ ਵਿੱਚ ਸ਼ਾਮਿਲ ਨੌਜਵਾਨ ਆਗੂ ਨੇ ਕਿਹਾ ਕਿ ਪੰਜਾਬ ਅਤੇ ਦੇਸ਼ ਦੇ ਕਿਸਾਨਾਂ ਨੂੰ ਉਨ੍ਹਾਂ ਦੇ ਹੱਕ ਸਮੇਂ ਦੀਆਂ ਸਰਕਾਰਾਂ ਨੇ ਕਦੇ ਵੀ ਥਾਲੀਆਂ 'ਚ ਪਰੋਸ ਕੇ ਨਹੀਂ ਦਿੱਤੇ ਨੇ ਸਗੋਂ ਆਪਣੇ ਹੱਕਾਂ ਤਾਂ ਸੰਘਰਸ਼ਾਂ ਰਾਹੀਂ ਲੜਨੇ ਪੈਂਦੇ ਨੇ। ਨੌਜਵਾਨ ਆਗੂ ਨੇ ਦੱਸਿਆ ਕਿ ਉਹ ਦਿੱਲੀ ਕਿਸਾਨ ਮੋਰਚੇ ਤੋਂ ਡਟੇ ਕਿਸਾਨਾਂ ਨੂੰ ਭਰਪੂਰ ਸਹਿਯੋਗ ਦੇਣਗੇ ਅਤੇ ਰੋਸ ਮੁਜ਼ਾਹਰੇ ਇੱਥੇ ਵੀ ਜਾਰੀ ਰਹਿਣਗੇ। ਤੇ ਗੱਲ ਕਰੀਏ ਅਗਲੇ ਮਹੀਨੇ ਹੋ ਜਾ ਰਹੀ ਹੈ ਕੈਨੇਡਾ ਵਿੱਚ ਫੈਡਰਲ ਚੋਣਾਂ ਦੀ ਤਾਂ ਕੈਨੇਡਾ ਵਿੱਚ ਅਗਲੇ ਮਹੀਨੇ ਫੈਡਰਲ ਚੋਣਾਂ ਕਰਵਾਈਆਂ ਜਾ ਰਹੀਆਂ ਨੇ ਜਿਸ ਲਈ ਚੋਣ ਸਰਗਰਮੀਆਂ ਜ਼ੋਰਾਂ ਤੇ ਨੇ ਤੇ ਅਜੇ ਵਿੱਚ ਵੱਖ-ਵੱਖ ਪਾਰਟੀ ਦੇ ਉਮੀਦਵਾਰ ਚੋਣ ਮੈਦਾਨ ਵਿੱਚ ਨਿਤਰੇ ਨੇ। ਉਮੀਦਵਾਰਾਂ ਵੱਲੋਂ ਆਪੋ ਆਪਣੇ ਹੱਕ ਵਿੱਚ ਚੋਣ ਮੁਹਿੰਮ ਚਲਾਈ ਜਾ ਰਹੀ ਹੈ।
ਚੋਣਾਂ ਸੰਬੰਧੀ ਕੈਂਪੇਨ ਦੇ 7ਵੇਂ ਦਿਨ ਬਿਨਾਂ ਕਾਰਨ ਕੀਤੇ ਗਏ ਖਰਚਿਆਂ, ਜਨਤਾ ਨੂੰ ਗੁੰਮਰਾਹ ਕਰਨ ਅਤੇ ਅਫਗਾਨਿਸਤਾਨ ਸੰਕਟ ਤੋਂ ਵੋਟਾਂ ਹਾਸਲ ਕਰਨ ਵਰਗੇ ਕਈ ਅਹਿਮ ਮੁੱਦੇ ਪਾਰੂ ਰਹੇ। ਇਸ ਦੌਰਾਨ ਲਿਬਰਲਾਂ ਵੱਲੋਂ ਕੀਤੇ ਖਰਚਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਆਪਣੀਆਂ ਨੀਤੀਆਂ ਦਾ ਜ਼ੋਰਦਾਰ ਪ੍ਰਚਾਰ ਕੀਤਾ ਜਾਂਦਾ ਰਿਹਾ। Well, I'll tell you, this past year and a half, these past 17 months have been tough, but I know each and every one of you deserves a huge thank you because you stepped up and you kept stepping up to help and support your frontline workers, help and support each other by wearing masks, by keeping your distance, by doing all the right things, and stepped up as well by getting vaccinated. Thank you so much, New Brunswickers, for leading the way in so many strong ways. But I'm here with two friends that I do want to highlight first and foremost. Dominic LeBlanc, who you all know very, very well, has been leading our Cabinet Committee on COVID, leading the government response on steering us through this as we worked across jurisdictions, as we worked with provinces, as we worked with medical professionals, as we worked with experts to do everything possible to keep you safe. Dominic has been there front and center for all Canadians the way he's always been for New Brunswickers. Merci Dominique pour tout ce que tu fais, tout ce que tu continues à faire. Mais je veux aussi présenter quelqu'un d'assez extraordinaire, someone who may be only slightly less well known to you here in New Brunswick than Dominic, even though she grew up in Atlantic Canada. Anita Anand is our Minister of Procurement, which basically means she's been our Minister of Vaccines. But procurement also involved PPE, which she stepped up on big time to make sure that we were keeping our frontline workers safe. And the experience on that demonstrated how we needed to work so hard to win contracts, to get the vaccines to Canada that we needed. And the work that Anita did is one half of why Canada is leading the world on vaccinations right now. Anita and her team stepped up. ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕੋ ਮੈਡੀਸਨੋ ਨੇ ਦੱਸਿਆ ਕਿ ਇਸ ਮਹੀਨੇ ਕੈਨੇਡਾ ਵੱਲੋਂ ਵਿਸ਼ੇਸ਼ ਫਲਾਈਟਾਂ ਰਾਹੀਂ 1100 ਲੋਕਾਂ ਨੂੰ ਅਫਗਾਨਿਸਤਾਨ ਤੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਉਹਨਾਂ ਦੱਸਿਆ ਕਿ ਤਾਲਿਬਾਨ ਦੇ ਕਾਬੁਲ ਉੱਤੇ ਕਬਜ਼ਾ ਕਰਨ ਤੋਂ ਪਹਿਲਾਂ ਜਿਨ੍ਹਾਂ 40 ਪਰਿਵਾਰਾਂ ਨੂੰ ਕੈਨੇਡਾ ਲਿਆਂਦਾ ਗਿਆ ਸੀ, 12 ਫਲਾਈਟਸ ਵਿੱਚ ਉਹਨਾਂ ਵੱਲੋਂ 1100 ਤੋਂ ਉੱਪਰ ਲੋਕਾਂ ਨੂੰ ਅਫਗਾਨਿਸਤਾਨ ਤੋਂ ਕੱਢ ਕੇ ਇੱਧਰ ਲਿਆਂਦਾ ਗਿਆ। Even as the situation has deteriorated far more quickly than the coalition anticipated, Canada has ramped up our evacuation efforts. By our latest count, we've evacuated 12 flights and a little more than 1,100 individuals. In the coming days, we're working tirelessly to build on those numbers. Flights have resumed. Our armed forces are back on the ground coordinating closely with our coalition partners, and boarding passengers are as quickly and as safely as possible while performing with great courage. We are working closely with the United States and other allies towards our shared objective of evacuating as many people as we can from Afghanistan. We have reached an air bridge agreement that allows Canadian-bound Afghans to board Allied air carriers, and in turn, Allied-bound Afghans to board Canadian planes. This means that Canada has the ability to leverage more evacuation capacity through the air bridge jointly established by the coalition. Minister Sajjan will have more to say on our military operations. Within my department, our people are working around the clock. I've instructed that processing be accelerated, resources be added, and that all red tape be cut without compromising security. The requirements for passports and COVID testing put in place by the former Afghan government have been gone for some time. And now we've moved biometric screening outside of Afghanistan to other countries where it's safe, so refugees can get on planes even faster. Of course, we know that there are significant challenges traveling to the Kabul airport and getting into the airport itself. The Taliban controls the checkpoints, which makes getting this done perilous. In a call with my Five Eyes counterparts, we together stated our clear expectation that those wanting to leave Afghanistan should be given safe passage.
As the operation continues, my department is staying in contact with those who've applied under our ਅਫਗਾਨਿਸਤਾਨ ਦੇ ਤਣਾਅਪੂਰਨ ਹਾਲਾਤਾਂ ਦੇ ਮੱਦੇਨਜ਼ਰ ਕੈਨੇਡਾ ਵੱਲੋਂ ਵੀ ਲਗਾਤਾਰ ਅਫਗਾਨੀ ਰਿਫਿਊਜੀਆਂ ਨੂੰ ਕੈਨੇਡਾ ਲਿਆਂਦਾ ਜਾ ਰਿਹਾ ਹੈ। ਜਿਸ ਤਰ੍ਹਾਂ ਦੀ ਸਥਿਤੀ ਅਫਗਾਨਿਸਤਾਨ ਵਿੱਚ ਬਣੀ ਹੋਈ ਹੈ ਉਸ ਸੰਬੰਧੀ ਕਈ ਚਰਚਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੈਨੇਡਾ ਵਿੱਚ ਅਫਗਾਨਿਸਤਾਨ ਦੇ ਸਾਬਕਾ ਰਾਜਦੂਤ ਉਮਰ ਸਮਦ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। Well, in a nutshell, very fast-moving, fast-paced developments, as you know, in the past couple of weeks. Nobody expected the Taliban to be able to capture all of Afghanistan within almost 11 days, including the capital, Kabul. Nobody expected Ashraf Ghani to flee the country the way he did, somewhat very irresponsibly, and upsetting a lot of people in Afghanistan as well as outside of Afghanistan, because people were expecting some kind of a political settlement or some kind of an arrangement with the Taliban, short of a military takeover of the country and maybe a power sharing arrangement, which unfortunately Mr. Ghani had scuttled on many occasions for his own purposes, but now that is part of history, sort of. At this point, I think the whole focus is on several things. One, what kind of a political order is going to emerge in Afghanistan as the Taliban are in power and are calling the shots, and other political, social institutions as well as constituencies in Afghanistan have to be part or will be excluded. So I think it's a big question as to what extent are others going to be part of the new setup or be excluded. And of course the issues about human rights, women's rights, certain freedoms, including media freedoms that Afghans have enjoyed over the past few years. How are we going to come to an agreement on all of those? Well, I think that each government is obviously going to make up its own mind depending on its criteria and interests. But there is word out, as you know, that the G7 will be meeting in a few days. Even as President Biden alluded to the other day, they want to take a common stand toward what is happening in Afghanistan, towards the Taliban. I'm sure they will have a few red lines, let's say, or conditions that will be pressed upon the Taliban. How the Taliban and others in Afghanistan will react is going to be important. ਕੋਰੋਨਾ ਕਾਰਨ ਲੱਗੀਆਂ ਲੰਬੀਆਂ ਪਾਬੰਦੀਆਂ ਦਾ ਅਸਰ ਕੈਨੇਡਾ ਅਮਰੀਕਾ ਬਾਰਡਰ ਤੇ ਸਾਫ਼ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਕੈਨੇਡਾ ਵੱਲੋਂ ਇਹਨਾਂ ਪਾਬੰਦੀਆਂ ਨੂੰ ਦਬਾਅ ਦੇ ਮੱਦੇਨਜ਼ਰ ਹਟਾਇਆ ਗਿਆ ਸੀ, ਪਰ ਅਮਰੀਕਾ ਵੱਲੋਂ ਇਹ ਪਾਬੰਦੀਆਂ ਵਿੱਚ ਹੁਣ ਹੋਰ ਵੀ ਵਾਧਾ ਕੀਤਾ ਗਿਆ। ਚੈਂਬਰ ਆਫ ਕਾਮਰਸ ਨੇ ਵਪਾਰਕ ਹਾਲਾਤਾਂ ਦੇ ਲਿਹਾਜ਼ ਨਾਲ ਬਾਰਡਰ ਰੀਓਪਨਿੰਗ ਦੀ ਸਿਫਾਰਿਸ਼ ਕੀਤੀ ਹੈ। The U.S. side, they claim to be following the science. No one's got a better record, thanks to our fire chief, Carl, here, than Point Roberts vis-a-vis the rest of North America. We're 87% vaccinated. I was completely vaccinated by the middle of March. And we test for COVID every Sunday and every Wednesday throughout, for every week. And we're treated the worst. So if they're following the science, we're the first place they should do a pilot project, and we need it more than anyone else also economically. When we had last 2018-2019, we had 1.5 million visits through the border. This year we'll do about 100,000. 1.5 million or 100,000. Say 1.5 million at $10. Everyone spent $10. That's $15 million. That's gone. That's gone. And we're all mom and pop operators. We're, the self-employed types. We're small businesses where mom and dad will run the business, kids will work at it, and maybe a few employees as well. 50% of us here in Point Roberts are dual citizens, Canadian and U.S. passport. But you're right, we're not attached to mainland USA. We are attached to British Columbia. Remove that line and we're part of Delta, British Columbia. Just take the 49th line and draw it around us. We're now landmass-wise attached. We're physically attached. So the only way in here by car is through Canada, British Columbia, Delta, BC. And so when we want to go to Bellingham back to mainland USA, we have to travel 20 miles through Highway 99 through Delta, Surrey, back in to mainland USA at the Peace Arch. And so it's a tough one. 75% of our properties are owned by British Columbians or Canadians. 75%.
All of our water and power comes from British Columbia through Delta. All of it. ਕੈਨੇਡਾ ਵਿੱਚ ਇਸ ਹਫ਼ਤੇ ਦੇ ਅੰਤ ਵਿੱਚ ਬ੍ਰਿਟਿਸ਼ ਕੋਲੰਬੀਆ ਵਿੱਚ ਵਾਪਰੇ ਕਾਰ ਸੜਕ ਹਾਦਸੇ ਵਿੱਚ ਇੱਕ ਪੰਜਾਬੀ ਮੂਲ ਦੇ ਨੌਜਵਾਨ ਸਮੇਤ 3 ਹਾਕੀ ਖਿਡਾਰੀਆਂ ਦੀ ਮੌਤ ਹੋਣ ਨਾਲ ਹਾਕੀ ਜਗਤ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਸਰੀ BC ਵਿੱਚ ਇਹਨਾਂ ਖਿਡਾਰੀਆਂ ਦੀ ਕਾਰ ਦਰਖਤ ਨਾਲ ਟਕਰਾਉਣ ਤੋਂ ਬਾਅਦ ਕੈਲੇਬ ਰੀਮਰ, ਪਾਰਕਰ ਮੈਗਨੂਸਨ ਅਤੇ ਪੰਜਾਬੀ ਮੂਲ ਦੇ ਰੋਨਿਨ ਸ਼ਰਮਾ ਦੀ ਜਾਨ ਚਲੀ ਗਈ। way it happened, I couldn't believe it when I heard it. They're all super nice, super kind, loving kids. Never do any harm to anybody. I don't know, it's just, they're all such great kids. They all deserve so much. They all are so kind to everybody. 16 years old, telling a kid who's older than he is, who's got more experience than he does, that he just needs to be confident. He needs to enjoy the experience, go play the game he loves, and everything will be fine. That's who Ronan was. He was a young kid, but he was a leader. He was always a class clown. He loved flipping water bottles, doing the flipping water bottle challenge. He was hilarious. He didn't even try to be funny. He was just funny just like that. And they go through so much training together, and they are striving for, high-level goals, and they're very dedicated, committed young men, and it's so tragic and senseless, like it's beyond me. It's going to be a while for everybody to get over this one, but I saw one, I think, 2 weeks ago before, so I just wish I could have seen him one more time, even all 3 of them. ਜਿੱਥੇ ਇੱਕ ਪਾਸੇ ਫੈਡਰਲ ਚੋਣ ਸਰਗਰਮੀਆਂ ਜ਼ੋਰ ਫੜ ਰਹੀਆਂ ਨੇ, ਉੱਥੇ BC ਲਿਬਰਲ ਲੀਡਰਸ਼ਿਪ ਚੋਣ ਲਈ ਮੋਹਰੀ ਉਮੀਦਵਾਰ ਵੀ ਪਾਰਟੀ ਵਰਕਰਾਂ ਤੇ ਸਮਰਥਕਾਂ ਤੱਕ ਪਹੁੰਚ ਬਣਾ ਰਹੇ ਨੇ। BC ਦੇ ਸਾਬਕਾ ਮੰਤਰੀ ਕੇਵਿਨ ਫਾਲਕਨ, ਜੋ ਫਰਵਰੀ 2021 ਵਿੱਚ ਹੋਣ ਵਾਲੀ ਲੀਡਰਸ਼ਿਪ ਚੋਣ ਲਈ ਮਜ਼ਬੂਤ ਦਾਅਵੇਦਾਰੀ ਪੇਸ਼ ਕਰ ਰਹੇ ਨੇ, ਵੱਲੋਂ ਆਪਣੇ ਸਮਰਥਕਾਂ ਅਤੇ ਲਿਬਰਲ ਵਰਕਰਾਂ ਨਾਲ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਬੀਤੇ ਦਿਨੀ ਉੱਘੇ ਬਿਜ਼ਨਸਮੈਨ ਸਰਦਾਰ ਅਵਤਾਰ ਸਿੰਘ ਮਾਨ ਤੇ ਸਤਨਾਮ ਸਿੰਘ ਜੋਲ ਦੇ ਸੱਦੇ ਉੱਪਰ ਬੁਲਾਈ ਗਈ ਇੱਕ ਮੀਟਿੰਗ ਦੌਰਾਨ ਕੇਵਿਨ ਫਾਲਕਨ ਨੇ ਲੀਡਰਸ਼ਿਪ ਚੋਣ ਲਈ ਸਮਰਥਨ ਅਤੇ ਸਹਿਯੋਗ ਦੀ ਮੰਗ ਕਰਦਿਆਂ ਬ੍ਰਿਟਿਸ਼ ਕੋਲੰਬੀਆ ਲਿਬਰਲ ਪਾਰਟੀ ਦੀ ਮਜ਼ਬੂਤੀ ਲਈ ਅਤੇ ਸੂਬੇ ਦੇ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਦੇ ਹੱਲ ਲਈ ਆਪਣਾ ਦ੍ਰਿਸ਼ਟੀਕੋਣ ਰੱਖਿਆ। ਇਸ ਮੌਕੇ ਅਵਤਾਰ ਸਿੰਘ ਮਾਨ ਨੇ BC ਦੀ ਆਰਥਿਕਤਾ ਵਿੱਚ ਸਰੀ ਦੇ ਅਹਿਮ ਸਥਾਨ ਦੇ ਬਾਵਜੂਦ ਸਰੀ ਨੂੰ ਅੱਖੋਂ ਪਰੋਖੇ ਕੀਤੇ ਜਾਣ ਅਤੇ ਲੋਕਾਂ ਦੀਆਂ BC ਲਿਬਰਲਾਂ ਤੋਂ ਉਮੀਦਾਂ ਬਾਰੇ ਵਿਚਾਰ ਸਾਂਝੇ ਕੀਤੇ। ਸਰੀ ਵਿੱਚ ਬੁਨਿਆਦੀ ਢਾਂਚੇ ਦੀ ਵੱਡੀ ਘਾਟ, ਤੇਜ਼ੀ ਨਾਲ ਵਧ ਰਹੀ ਆਬਾਦੀ, ਅਸਮਾਨ ਛੂੰਹਦੀਆਂ ਘਰਾਂ ਦੀਆਂ ਕੀਮਤਾਂ, ਰੋਜ਼ਗਾਰ ਅਤੇ ਬਿਜ਼ਨਸ ਸਮੱਸਿਆਵਾਂ ਦੇ ਬਾਵਜੂਦ ਸਰੀ ਦੀ ਬਿਜ਼ਨਸ ਕਮਿਊਨਿਟੀ ਵੱਲੋਂ ਆਰਥਿਕਤਾ ਵਿੱਚ ਪਾਏ ਜਾ ਰਹੇ ਯੋਗਦਾਨ ਦੀ ਗੱਲ ਕਰਦਿਆਂ ਉਨ੍ਹਾਂ ਲਿਬਰਲ ਲੀਡਰਸ਼ਿਪ ਨੂੰ ਲੋਕਾਂ ਸਾਹਮਣੇ ਸਪਸ਼ਟ ਅਤੇ ਪਾਰਦਰਸ਼ੀ ਨੀਤੀ ਰੱਖਣ ਲਈ ਕਿਹਾ। ਇਸ ਮੌਕੇ ਸਾਬਕਾ ਮੇਅਰ ਅਤੇ MP ਡਾਇਨਾ ਵਾਟ, MLA ਟਰੈਵਲ ਹੈਲਫੋਰਡ ਤੋਂ ਇਲਾਵਾ ਸਤਨਾਮ ਸਿੰਘ ਅਟਵਾਲ, ਕੁਲਵਿੰਦਰ ਸਿੰਘ ਵਿਦੇਸ਼ਾ, ਜਥੇਦਾਰ ਗੁਰਚਰਨ ਸਿੰਘ ਖੱਕ, ਬਲਬੀਰ ਸਿੰਘ ਬੋਰੀਨਾ, ਮੱਖਣ ਸਿੰਘ ਮਨਿੰਗ, JJ ਸ਼ੇਰਗਿੱਲ, ਦੁੱਲਾ ਆਦਿ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਕੈਨੇਡਾ ਦੀਆਂ ਫੈਡਰਲ ਚੋਣ ਸਰਗਰਮੀਆਂ ਜ਼ੋਰਾਂ ਤੇ ਨੇ ਤੇ ਇਹਨਾਂ ਚੋਣਾਂ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਵਿੱਚ ਨਿਤਰੇ ਨੇ, ਜਿਨ੍ਹਾਂ ਵੱਲੋਂ ਆਪੋ ਆਪਣੇ ਖੇਤਰਾਂ ਵਿੱਚ ਜ਼ੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। MP ਸੁਖ ਧਾਲੀਵਾਲ ਅਤੇ MP ਰਣਦੀਪ ਸਿੰਘ ਸਰਾਏ ਵੱਲੋਂ ਚੋਣ ਮੈਦਾਨ ਵਿੱਚ ਉਤਰਨ ਤੋਂ ਪਹਿਲਾਂ ਆਪਣੇ ਇਲੈਕਸ਼ਨ ਕੈਂਪੇਨ ਆਫਿਸ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਹੈ। ਹਰ ਵਰਗ ਦੇ ਲੋਕਾਂ ਵੱਲੋਂ ਇਹਨਾਂ ਉਮੀਦਵਾਰਾਂ ਦਾ ਸਮਰਥਨ ਕੀਤਾ ਜਾ ਰਿਹਾ ਹੈ। ਜ਼ਿਕਰ ਖਾਸ ਹੈ ਕਿ MP ਸੁਖ ਧਾਲੀਵਾਲ ਪਿਛਲੇ 4 ਸਾਲਾਂ ਤੋਂ ਅਤੇ MP ਰਣਦੀਪ ਸਿੰਘ ਸਰਾਏ ਪਿਛਲੇ 1 ਸਾਲ ਤੋਂ ਸੇਵਾ ਨਿਭਾ ਰਹੇ ਨੇ। ਸੋ ਦੇਖਣਾ ਹੁਣ ਇਹ ਹੋਵੇਗਾ ਕਿ ਆਉਣ ਵਾਲੇ ਭਵਿੱਖ ਵਿੱਚ ਮੌਜੂਦਾ ਸੀਟਾਂ ਤੇ ਸੇਵਾ ਨਿਭਾ ਰਹੇ ਦੋਨੋਂ MPs ਲੋਕਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰ ਪਾਉਂਦੇ ਨੇ। ਚੜ੍ਹਦੀਕਲਾ ਟਾਈਮ TV ਨਾਰਥ ਅਮਰੀਕਾ ਦੇ ਪੱਤਰਕਾਰ ਓਂਕਾਰ ਸਿੰਘ ਨੇ ਇਹਨਾਂ ਉਮੀਦਵਾਰਾਂ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਚੋਣ ਪ੍ਰਚਾਰ ਬਾਰੇ ਤੇ ਉਹਨਾਂ ਵੱਲੋਂ ਪਿਛਲੇ 4 ਸਾਲਾਂ ਵਿੱਚ ਕੀਤੇ ਜਾ ਰਹੇ ਵਿਕਾਸ ਕਾਰਜਾਂ ਬਾਰੇ ਖਾਸ ਜਾਣਕਾਰੀ ਵੀ ਹਾਸਲ ਕੀਤੀ ਤੇ ਜਾਣਿਆ ਕਿ ਭਵਿੱਖ ਵਿੱਚ ਇਹਨਾਂ ਉਮੀਦਵਾਰਾਂ ਦੀ ਅਗਲੀ ਰਣਨੀਤੀ ਕੀ ਹੋਏਗੀ। ਪੇਸ਼ ਹੈ ਓਂਕਾਰ ਸਿੰਘ ਦੀ ਖਾਸ ਰਿਪੋਰਟ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਬਹੁਤ-ਬਹੁਤ ਤੁਹਾਨੂੰ ਸ਼ੁਭਕਾਮਨਾਵਾਂ ਸਾਡੇ ਚੜ੍ਹਦੀਕਲਾ ਟਾਈਮ TV ਵੱਲੋਂ। ਇੱਕ ਸਵਾਲ ਜੋ ਤਕਰੀਬਨ ਸਾਰਿਆਂ ਦੇ ਮਨਾਂ ਵਿੱਚ ਆ ਰਿਹਾ ਹੈ ਕਿ
ਤੁਸੀਂ ਆਲਰੇਡੀ 4 ਸਾਲ ਵਾਸਤੇ ਚੁਣ ਚੁੱਕੇ ਸੋ ਲਿਬਰਲ ਸਰਕਾਰ 4 ਸਾਲ ਵਾਸਤੇ ਸੀਗੀ ਲੇਕਿਨ 4 ਸਾਲ ਤੋਂ ਪਹਿਲਾਂ ਹੀ 2 ਸਾਲਾਂ ਦੇ ਵਿਚਕਾਰ ਹੀ ਲਿਬਰਲਸ ਨੇ ਘੋਸ਼ਣਾ ਕਰਤੀ ਕਿ ਆਪਾਂ ਦੁਬਾਰਾ ਇਲੈਕਸ਼ਨ ਕਰਾਵਾਂਗੇ। ਇਹਦਾ ਮੇਨ ਕਾਰਨ ਦੱਸੋ ਪਹਿਲਾਂ ਦਾ। ਦੇਖੋ ਜਦੋਂ ਅਸੀਂ 2019 ਚ ਇਲੈਕਟ ਹੋਏ ਸੀਗੇ ਉਦੋਂ ਇਹ ਮੈਂਡੇਟ ਇਹ ਲਈ ਸੀਗੀ ਕਿ ਸਾਡਾ ਇਕਨੋਮਿਕ ਰਿਕਵਰੀ ਮਿਡਲ ਕਲਾਸ ਨੂੰ ਅਪਲਿਫਟ ਕਰਨਾ ਪਾਵਰਟੀ ਨੂੰ ਰਿਡਿਊਸ ਕਰਨਾ ਇਹ ਚੀਜ਼ਾਂ ਸਾਡੀਆਂ ਸੀਗੀਆਂ। ਸਾਡਾ ਟਰੈਕ ਰੈਕਡ ਉਹਦੇ ਮੁਤਾਬਕ ਕੀਤਾ ਗਿਆ ਸੀਗਾ। ਕਲਾਈਮੇਟ ਦੇ ਵਿੱਚ ਬਹੁਤ ਵੱਡਾ ਅਸੀਂ ਅਨਾਉਂਸਮੈਂਟ ਕੀਤੀਆਂ ਸੀਗੀਆਂ 2 ਬਿਲੀਅਨ ਟਰੀਜ਼ ਪਲਾਂਟ ਕਰਨੀਆਂ ਪੈਰਿਸ ਦੇ ਕਲਾਈਮੇਟ ਐਕਸ਼ਨ ਨੂੰ ਮੁੜ ਕੇ ਅਪਹੋਲਡ ਕਰਕੇ ਹੋਰ ਰਿਡਕਸ਼ਨ ਕਰਨੀ। ਉਹਦੇ ਵਿੱਚ ਆਲ ਆਫ ਅ ਸਡਨ ਸਾਰਿਆਂ ਨੂੰ ਪਤਾ ਕਿ ਅਜੇ 3 ਮਹੀਨੇ 4 ਮਹੀਨੇ ਸਰਕਾਰ ਨੂੰ ਬਣੀ ਨੂੰ ਹੋਇਆ ਸੀਗਾ ਤੇ ਕੋਵਿਡ ਆ ਗਿਆ। ਕੋਵਿਡ ਦੇ ਵਿੱਚ ਸਾਰੀ ਗਵਰਨਮੈਂਟ ਨੂੰ ਸ਼ਿਫਟ ਕਰਨਾ ਪਿਆ ਰੋਲ ਕਿ ਅਸੀਂ ਕਿਵੇਂ ਪਹਿਲਾਂ ਲੋਕਾਂ ਨੂੰ ਸੇਫ ਰੱਖਣਾ। ਇਹ ਸਭ ਤੋਂ ਮੋਸਟ ਇੰਪੋਰਟੈਂਟ ਸੀਗਾ ਕਿ ਵੈਕਸੀਨੇਸ਼ਨ ਰੇਟਸ ਅਸੀਂ ਵੈਕਸੀਨ ਲਈ ਫੰਡਿੰਗ ਕਰੀਏ। ਅਸੀਂ 9 ਵੈਕਸੀਨਸ ਪਰ ਪਰਸਨ ਔਨ ਐਵਰੇਜ ਅਕਵਾਇਰ ਕੀਤੀਆਂ। ਸੈਕੰਡ ਸਟੈਪ ਜਿਹੜਾ ਅਸੀਂ ਕੀਤਾ ਸੀਗਾ ਕਿ ਲੋਕਾਂ ਨੂੰ ਸੇਫ ਰੱਖਣ ਲਈ ਜੋ ਮਾਸਕ ਮੈਂਡੇਟਰੀ ਪੀਪੀ ਇਕਵਿਪਮੈਂਟ ਇੱਥੇ ਬਣਾਉਣ ਵਾਸਤੇ ਉਦੋਂ ਐਲਾਨ ਕਰਤੇ ਸੀਗੇ ਤਾਂ ਕਿ ਸਾਡੇ PPE ਐਂਡ ਵੈਕਸੀਨੇਸ਼ਨ ਦੀਆਂ ਕੈਨੇਡੀਅਨ ਫੈਸਿਲਿਟੀ ਹੋਣ ਕਿ ਕੋਈ ਹੈ ਨਹੀਂ ਸੀ ਪਹਿਲਾਂ। ਉਸ ਤੋਂ ਬਾਅਦ ਸੈਕੰਡ ਸੀਗਾ ਕਿ ਲੋਕ ਜਿਹੜੀ ਲੂਜ਼ ਕਰ ਲਈਆਂ ਜੌਬਾਂ ਮਾਰਚ 13 ਦੇ ਵਿੱਚ ਮਾਰਚ 13 2020 ਲੋਐਸਟ ਅਨਐਮਪਲੋਇਮੈਂਟ ਰੇਟ ਇਨ ਕੈਨੇਡੀਅਨ ਹਿਸਟਰੀ ਸੀ। 2 ਹਫ਼ਤੇ ਮਹੀਨੇ ਬਾਅਦ ਹਾਈਐਸਟ ਅਨਐਮਪਲੋਇਮੈਂਟ ਰੇਟ ਇਨ ਕੈਨੇਡੀਅਨ ਹਿਸਟਰੀ ਹੋ ਗਿਆ ਸੀ ਪੈਂਡੈਮਿਕ ਕਰਕੇ। 6 ਮਿਲੀਅਨ ਲੋਕਾਂ ਨੂੰ ਸਪੋਰਟ ਕਰਨਾ ਕੋਈ ਛੋਟੀ ਗੱਲ ਨਹੀਂ ਸੀਗੀ। ਸੋ ਅਸੀਂ ਸਰਵ ਕੀਤਾ ਵੇਜ ਸਬਸਿਡੀ ਕੀਤੀ ਜੇ ਤਾਂ ਕਿ ਤੁਸੀਂ ਕੰਮ ਕਰ ਸਕਦੇ। ਜੇ ਤੁਹਾਡਾ ਬਿਜ਼ਨਸ ਘੱਟ ਵੀ ਆ ਅਸੀਂ ਤੁਹਾਨੂੰ ਤਨਖਾਹ ਦਾ 75% ਦੇਵਾਂਗੇ। ਰੈਂਟ ਕੋਈ ਬਿਜ਼ਨਸ ਜਿਹੜਾ ਐਟ ਰਿਸਕ ਸੀ ਜਿਹਦਾ ਰੈਵਨਿਊ 30% ਡਾਊਨ ਹੋਇਆ ਉਹਨੂੰ ਸਪੋਰਟ ਕੀਤੀ। ਇਹ ਟਾਈਪ ਆਫ ਚੀਜ਼ਾਂ ਕਰਕੇ ਅਸੀਂ ਲੋਕਾਂ ਨੂੰ ਸਪੋਰਟ ਕੀਤਾ। ਅਸੀਂ ਇਕਨੋਮੀ ਨੂੰ ਨਹੀਂ ਡਾਊਨ ਹੋਣ ਦਿੱਤਾ। ਆਲਰੇਡੀ 1 ਮਿਲੀਅਨ ਜੌਬਸ ਬਣ ਚੁੱਕੀਆਂ। ਅਸੀਂ ਰਿਕਵਰੀ ਹੋ ਚੁੱਕੀ ਆ ਤੇ ਤੁਸੀਂ ਸੜਕਾਂ ਤੇ ਦੇਖੋ ਸਾਡੇ ਕੋਈ ਹੁਣ ਅੱਜ ਕੱਲ ਬੈਂਕਰਪਸੀ ਨਹੀਂ ਹੈਗੀਆਂ ਕੋਈ ਦੁਕਾਨਾਂ ਬੰਦ ਨਹੀਂ ਲੋਕ ਇੰਪਲੋਇਡ ਐ ਸੀਗਾ ਬੰਦੇ ਲੱਭਦੇ ਨਹੀਂ ਹੈਗੇ। ਇਹ ਇੱਕ ਗੁੱਡ ਸਾਈਨ ਹੈਗਾ ਇਕਨੋਮੀ ਦਾ। ਸੇਫ ਵਾਈਜ਼ ਸਾਡਾ ਹਾਈਐਸਟ ਵੈਕਸੀਨੇਸ਼ਨ ਰੇਟ ਇਨ ਦ ਵਰਲਡ ਆ। ਫਰਸਟ ਐਂਡ ਸੈਕੰਡ ਡੋਸੇਜ 85% ਐਲੀਜੀਬਲ ਜਿਹੜੇ ਹੈਗੇ ਆ ਉਹਨੀ ਵੈਕਸੀਨ ਲਵਾਈ ਆ। ਇਸ ਦੇ ਨਾਲ ਸਾਡੇ ਕੋਲ ਜਿਹੜੀ ਡੈਥ ਰੇਟ ਜਾਂ ਕੋਵਿਡ ਰਿਕਵਰੀ ਰੇਟ ਕਹਿ ਲਓ ਬਹੁਤ ਹਾਈ ਆ ਔਰ ਡੈਥ ਰੇਟ ਬਹੁਤ ਲੋ ਆ। ਅਸੀਂ ਲੋਕਾਂ ਨੂੰ ਬਚਾ ਕੇ ਰੱਖਿਆ। ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਪਲੀਜ਼ ਤੁਹਾਨੂੰ ਦੱਸੋ ਜਿਵੇਂ ਕਿ ਵੀ ਹੁਣ ਤੁਸੀਂ ਆਪਣੇ ਇੱਥੇ ਜੋ ਕੈਂਪੇਨ ਆਫਿਸ ਦਾ ਉਦਘਾਟਨ ਕਰ ਚੁੱਕੇ ਹੋ ਹੁਣ ਆਫੀਸ਼ੀਅਲ ਤੌਰ ਤੇ ਤੁਸੀਂ ਆਪਣੀ ਕੈਂਪੇਨ ਸ਼ੁਰੂ ਕਰ ਚੁੱਕੇ ਹੋ। ਸੋ ਇਸ ਦੇ ਵਿੱਚ ਤੁਸੀਂ ਕੀ ਦੱਸ ਰਹੇ ਹੋ ਜਿਹੜੇ ਸਾਨੂੰ ਦਰਸ਼ਕ ਦੇਖ ਰਹੇ ਨੇ ਤੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਦੱਸੋ ਕਿ ਵੀ ਫਿਊਚਰ ਦੇ ਵਿੱਚ ਤੇ ਪਾਸਟ ਦੇ ਵਿੱਚ ਆਪਾਂ ਕੀ ਕਰ ਚੁੱਕੇ ਹਾਂ ਤੇ ਫਿਊਚਰ ਦੇ ਵਿੱਚ ਤੁਹਾਨੂੰ ਕੀ ਰੱਖਣਾ ਪਲੀਜ਼। ਦੇਖੋ ਸਾਨੂੰ ਪਹਿਲਾਂ ਤਾਂ ਇਹ ਹੈਗਾ ਜਦੋਂ ਪਾਸਟ ਦੀ ਗੱਲ ਕਰਦੇ ਹੈਗੇ ਆ ਕੋਵਿਡ ਦੀ ਸਿਚੁਏਸ਼ਨ ਦੇ ਵਿੱਚ ਆਪਾਂ ਦੇਖਿਆ ਜਾਵੇ ਤਾਂ ਜਿਹੜੀ ਇਸ ਵੇਲੇ ਸਾਨੂੰ ਪਹਿਲਾਂ ਸੀਗਾ ਕਿ ਕੰਸਟੀਟੂਐਂਸੀ ਦੇ ਵਿੱਚ ਬਹੁਤ ਸਾਰੇ ਲੋਕ ਸੀ ਜਿਹੜੇ ਸਾਡੇ ਦਫ਼ਤਰ ਚ ਆ ਰਹੇ ਸੀ ਚਾਹੇ ਉਹਨਾਂ ਨੂੰ ਫਲਾਈਟਸ ਤੇ ਪ੍ਰਤੀ ਲੋੜ ਸੀ ਚਾਹੇ CER ਵੀ ਹੋ ਗਿਆ ਚਾਹੇ ਉਹ ਇੰਪਲੋਇਰਸ ਨੂੰ ਵੇਜ ਸਬਸਿਡੀ ਦੀ ਗੱਲ ਕਰ ਲਓ ਜਾਂ ਇੰਪਲੋਇਰਸ ਨੂੰ ਲੋਨ ਦੀ ਗੱਲ ਕਰ ਲਈਏ। ਪਹਿਲਾਂ ਉਹ ਗੱਲਬਾਤ ਹੋਈ ਉਸ ਤੋਂ ਬਾਅਦ ਵੈਕਸੀਨੇਸ਼ਨ ਜਿਹੜਾ ਸੀਗਾ ਉਹ ਕੀ ਇਸ਼ੂ ਸੀਗਾ। ਵੈਕਸੀਨੇਸ਼ਨ ਜਦੋਂ ਆ ਉਹ ਦੇਖਦੇ ਹਾਂ ਕਿ 2 ਮਹੀਨੇ ਪਹਿਲਾਂ ਜਿਹੜਾ ਹੈ ਉਹ ਸਾਡੀ ਪਾਰਟੀ ਨੇ ਜਿਹੜਾ ਵਾਅਦਾ ਕੀਤਾ ਸੀ ਪ੍ਰਾਈਮ ਮਿਨਿਸਟਰ ਨੇ ਉਹ ਪੂਰਾ ਕਰਤਾ। ਹੁਣ ਜਿਹੜਾ ਹੈ ਅੱਗੇ ਜਿਹੜਾ ਹੈ ਅਸੀਂ ਬੜੇ ਕ੍ਰਿਟੀਕਲ ਸਿਚੁਏਸ਼ਨ ਪੜੇ ਹੈਗੇ। ਇਸ ਸਮੇਂ ਦੇ ਵਿੱਚ ਸਾਨੂੰ ਉਹ ਲੀਡਰ ਚੁਣਨਾ ਪੈਣਾ ਔਰ ਉਹ ਮੈਂਬਰ ਪਾਰਲੀਮੈਂਟ ਚੁਣਨਾ ਪੈਣਾ ਜਿਹੜਾ ਲੋਕਾਂ ਦੀ ਆਵਾਜ਼ ਉੱਥੇ ਪਹੁੰਚੇ। ਨੰਬਰ 1 ਨੰਬਰ 2 ਜਿਹੜਾ ਹੈ ਜਿਹੜੀ ਇਕਨੋਮਿਕ ਰਿਕਵਰੀ ਜਿਹੜੀ ਹੈਗੀ ਆ ਉਹਦੇ ਵਿੱਚੋਂ ਦੀ ਜਾਣਾ ਤਾਂ ਕਿ ਜਿਹੜੇ ਲੋਕ ਤੇ ਬਿਜ਼ਨੈਸਿਸ ਨੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਇਕਨੋਮਿਕ ਭਵਿੱਖ ਜਿਹੜਾ ਵਾ ਉਹ ਵਧੀਆ ਬਣ ਸਕੇ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਵਧੀਆ ਬਣ ਸਕੇ। ਉਹਦੇ ਲਈ ਜਦੋਂ ਗੱਲ ਕਰਦੇ ਹੈਗੇ ਆ ਪ੍ਰਧਾਨ ਮੰਤਰੀ ਟਰੂਡੋ ਜਿਹੜੇ ਨੇ ਉਹਨਾਂ ਦਾ ਪ੍ਰੂਵਨ ਰੈਕਡ ਜਦੋਂ ਲੋਕਲੀ ਦੇਖਦੇ ਹੋ ਸਹੀ ਰੂਟ ਦੇ ਵਿੱਚ ਇੱਕ ਜਿਹੜਾ ਪੱਖਿਆ ਹੋਇਆ ਨੁਮਾਇੰਦਾ ਚਾਹੇ ਉਹ ਗਵਰਨਮੈਂਟ ਇਲੈਕਟਡ ਸੀ ਚਾਹੇ ਨਹੀਂ ਸੀ ਹਮੇਸ਼ਾ ਜਿਹੜਾ ਕਮਿਊਨਿਟੀ ਦੇ ਵਿੱਚ ਰਹਿ ਕੇ ਕਮਿਊਨਿਟੀ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਦਾ ਰਿਹਾ। ਸੋ ਇਹ ਜਿਹੜੀ ਸੋ ਵਰਲਡ ਨਿਊਜ਼ ਖਬਰਾਂ ਦੇ ਇਸ ਬੁਲੇਟਿਨ 'ਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੜ੍ਹਦੀਕਲਾ ਟਾਈਮ TV ਤੇ। ਧੰਨਵਾਦ।